class. As we all know, due to coronavirus, our college teaching is suspended. So we will be continuing our next lecture via online videos. So our next topic is ADO.NET, chapter number 5. ADO.NET. ADO stands for ActiveX Data Object and .NET the full form .network enabled technology same as ASP.NET या VB.NET. ਪਿੱਛੇ ਜੋ NET ਦੀ ਫੁੱਲ ਫਾਰਮ ਸੀ ਉਹੀ NET ਦੀ ਫੁੱਲ ਫਾਰਮ ਇਹਦੇ ਪਿੱਛੇ ਆਏਗੀ, ਬਟ ADO ਦੀ ਫੁੱਲ ਫਾਰਮ ActiveX ਡਾਟਾ ਓਬਜੈਕਟ। ਠੀਕ ਹੁੰਦਾ ਕੀ AD.NET ਬੇਸਿਕਲੀ ਇਹ ਇੱਕ ਸਾਨੂੰ ਇੱਕ ਡਾਟਾਬੇਸ ਦੇ ਨਾਲ ਕਨੈਕਟੀਵਿਟੀ ਦਾ ਟੂਲ ਹੈ, ਇੱਕ ਮੋਡਿਊਲ ਹੈ ਜਿਹਦੀ ਹੈਲਪ ਦੇ ਨਾਲ ਅਸੀਂ .NET ਦੀ ਐਪਲੀਕੇਸ਼ਨਸ ਨੂੰ ਡਾਟਾਬੇਸ ਦੇ ਨਾਲ ਕਨੈਕਟ ਕਰ ਸਕਦੇ ਹਾਂ। ਠੀਕ ਹੈ, ਡਾਟਾਬੇਸ OLEDB ਹੋ ਸਕਦਾ ਹੈ, SQL ਹੋ ਸਕਦਾ ਹੈ, ਠੀਕ ਹੈ, SQL ਸਰਵਰ ਹੋ ਸਕਦਾ ਹੈ, ਕਿਸੇ ਵੀ ਤਰ੍ਹਾਂ ਦਾ ਡਾਟਾਬੇਸ ਹੋ ਸਕਦਾ ਹੈ। ਠੀਕ ਹੈ, ਅਸੀਂ ਅੱਜ ਇਹਦੀ ਇੰਟਰੋਡਕਸ਼ਨ ਕਰਾਂਗੇ ਐਂਡ ਇਹਦੇ ਫੀਚਰਸ ਕਰਾਂਗੇ। ਉਸ ਤੋਂ ਬਾਅਦ ਅਸੀਂ ਨੈਕਸਟ ਲੈਕਚਰ ਦੇ ਵਿੱਚ ਇਹਦਾ ਆਰਕੀਟੈਕਚਰ ਸਮਝਾਂਗੇ। ਠੀਕ ਹੈ ਜੀ, ਸਭ ਤੋਂ ਪਹਿਲਾਂ ਤਾਂ AD.NET ਹੈ ਕਿ ਇਟ ਪ੍ਰੋਵਾਈਡਸ ਏ ਬ੍ਰਿਜ ਬਿਟਵੀਨ ਦ ਫਰੰਟ ਐਂਡ ਕੰਟਰੋਲਸ ਐਂਡ ਦ ਬੈਕ ਐਂਡ ਕੰਟਰੋਲ ਡਾਟਾਬੇਸ। ਡਾਟਾਬੇਸ ਹਮੇਸ਼ਾ ਬੈਕ ਐਂਡ 'ਤੇ ਵਰਕ ਕਰਦਾ, ਤੁਹਾਨੂੰ ਪਤਾ ਹੀ, ਤੁਸੀਂ ਐਪਲੀਕੇਸ਼ਨਸ ਬਣਾ ਰਹੇ ਹੋ, ਆਪਣੇ ਪ੍ਰੋਜੈਕਟਸ ਬਣਾ ਰਹੇ ਹੋ। ਠੀਕ ਹੈ, ਐਂਡ ਫਰੰਟ ਐਂਡ 'ਤੇ ਕੀ ਹੁੰਦਾ, ਸਾਡੀ ਜਿਹੜੀ ਅਸੀਂ ਲੈਂਗੁਏਜ ਕਰ ਰਹੇ ਹਾਂ, ਲਾਈਕ ਅਸੀਂ ਹੁਣ ASP.NET ਪੜ੍ਹ ਰਹੇ ਹਾਂ, ਸੋ ਫਰੰਟ ਐਂਡ 'ਤੇ ASP.NET ਲੈਂਗੁਏਜ ਦੇ ਕੰਟਰੋਲਸ ਹੋਣਗੇ ਸਾਰੇ। ਠੀਕ ਹੈ, ਅਸੀਂ ਕਲਾਸ ਦੇ ਵਿੱਚ ਆਲਰੇਡੀ ਕਰ ਚੁੱਕੇ ਹਾਂ ਕੰਟਰੋਲਸ ਕਿਸ ਤਰ੍ਹਾਂ ਦੇ ਹੁੰਦੇ ASP ਦੇ ਵਿੱਚ। ਠੀਕ, ਅਗਰ ਨਹੀਂ ਆ ਤਾਂ ਇੱਕ ਵਾਰੀ ਰਿਵਾਈਜ਼ ਕਰ ਲਿਓ ਉਹਨੂੰ। ਠੀਕ, ਦੈਨ ਫਰੰਟ ਐਂਡ ਦੇ ਕੰਟਰੋਲਸ ਨੂੰ ਐਂਡ ਬੈਕ ਐਂਡ ਡਾਟਾਬੇਸ ਨੂੰ ਦੋਨਾਂ ਨੂੰ ਅਗਰ ਕਨੈਕਟ ਕਰਨਾ ਹੈ ਤਾਂ ਉਹਨਾਂ ਦੋਵਾਂ ਦੇ ਵਿੱਚ ਇੱਕ ਬ੍ਰਿਜ ਦੀ ਤਰ੍ਹਾਂ ਕੰਮ ਕਰਦਾ ਹੈ ADO.NET। ਠੀਕ, ਇਟ ਇਜ਼ ਅ ਮੋਡਿਊਲ ਆਫ .NET framework which is used to establish the connection between the application and data source। ਬੇਸਿਕਲੀ ADO.NET ਇੱਕ ਮੋਡਿਊਲ ਹੈ, .NET framework ਦੇ ਵਿੱਚ ਹੀ ਹੁੰਦਾ ਹੈ, ਉਹਦੇ ਥਰੂ ਹੀ ਇੰਸਟੋਲ ਹੁੰਦਾ ਸਾਡੇ PC ਦੇ ਵਿੱਚ। ਇਹਦੀ ਹੈਲਪ ਦੇ ਨਾਲ ਅਸੀਂ ਕਨੈਕਸ਼ਨ ਬਣਾਉਂਦੇ ਹਾਂ ਆਪਣੀ ਐਪਲੀਕੇਸ਼ਨ ਦਾ ਡਾਟਾ ਸੋਰਸਿਸ ਦੇ ਨਾਲ। ਠੀਕ ਹੈ, ਸੇਮ ਉਹੀ ਲਾਈਨ ਹੈ, ਇਹਨੂੰ ਅਲੱਗ-ਅਲੱਗ ਵਰਡਿੰਗਸ ਦੇ ਨਾਲ ਕਹਿ ਸਕਦੇ ਹਾਂ। ਐਪਲੀਕੇਸ਼ਨ ਸਾਡੀ ਫਰੰਟ ਐਂਡ 'ਤੇ ਕੰਮ ਕਰਦੀ ਹੈ ਐਂਡ ਡਾਟਾ ਸੋਰਸਿਸ ਡਾਟਾਬੇਸਿਸ ਹੁੰਦੇ। ਠੀਕ ਹੈ, ਹੁਣ ਡਾਟਾ ਸੋਰਸਿਸ ਦੇ ਵਿੱਚ ਕਿਸ ਤਰ੍ਹਾਂ ਦੇ ਡਾਟਾਬੇਸਿਸ ਹੋ ਸਕਦੇ ਆ, SQL ਸਰਵਰ ਹੋ ਸਕਦਾ ਹੈ, MySQL ਹੋ ਸਕਦਾ ਹੈ, ਜਾਂ ਫਿਰ XML ਫਾਈਲ ਫੋਰਮੈਟ ਦੇ ਵਿੱਚ ਵੀ ਡਾਟਾ ਅਸੀਂ ਸਟੋਰ ਕਰ ਸਕਦੇ ਹਾਂ। ਠੀਕ, ਹੁਣ ਇਹਦੇ ਲਈ ADO.NET ਦੇ ਲਈ system.data ਨਾਮ ਦੀ ਨੇਮ ਸਪੇਸ ਯੂਜ਼ ਹੁੰਦੀ। ਸਿਸਟਮ ਕੀ ਹੈ, ਨੇਮਸ ਸਾਡੀ ਕਲਾਸ ਦਾ ਨਾਮ .data ਵੀ ਨੇਮ ਸਪੇਸ ਹੈ, ਸਿਸਟਮ ਨੇਮ ਸਪੇਸ ਹੈ, .data ਨਾਮ ਦੀ ਉਹਦੀ ਕਲਾਸ ਹੈ। ਇਸ ਨਾਮ ਦੀ ਨੇਮ ਸਪੇਸ ਅਸੀਂ ਯੂਜ਼ ਕਰਦੇ ਹਾਂ। ਠੀਕ ਹੈ, ADO.NET ਦੇ ਲਈ ਕਿਉਂਕਿ ਇਹਦੇ ਵਿੱਚ ਸਾਰੀਆਂ ਕਲਾਸਿਸ ਹੈ ਜਿਹੜੀਆਂ ਡਾਟਾ ਪ੍ਰੋਵਾਈਡਰਸ ਯੂਜ਼ ਕਰਦੇ। ਡਾਟਾ ਪ੍ਰੋਵਾਈਡਰਸ ਕੌਣ ਹੁੰਦੇ, ਡਾਟਾਬੇਸ ਪ੍ਰੋਵਾਈਡ ਕਰਨ ਵਾਲੇ, ਡਾਟਾ ਦਾ ਸੋਰਸਿਸ। ਠੀਕ ਹੈ, ਡਾਟਾ ਸੋਰਸਿਸ ਦੇ ਨਾਲ ਅਗਰ ਕਿਸੇ ਵੀ ਤਰ੍ਹਾਂ ਨਾਲ ਕਨੈਕਸ਼ਨ ਬਣਾਉਣਾ ਤਾਂ ਉਹਦੇ ਲਈ ਸਾਨੂੰ ਇਨਬਿਲਟ ਕਲਾਸਿਸ ਦੀ ਜ਼ਰੂਰਤ ਹੁੰਦੀ ਹੈ। ਠੀਕ, ਉਹ ਕਲਾਸਿਸ system.data ਨਾਮ ਦੀ ਨੇਮ ਸਪੇਸ ਦੇ ਵਿੱਚ ਹੁੰਦੀ ਹੈ। ਓਕੇ ਜੀ, ਦੈਨ ਨੈਕਸਟ ਹੈ ADO.NET ਕਲਾਸਿਸ ਕੈਨ ਬੀ ਯੂਜ਼ਡ ਟੂ ਕਨੈਕਟ। ADO.NET ਦੀ ਕਲਾਸਿਸ ਕੀ ਕੰਮ ਕਰਦੀਆਂ ਨੇ, ਕਨੈਕਟ ਕਰਦੀਆਂ ਨੇ। ਠੀਕ ਹੈ, ਕਿਹਨੂੰ, ਡਾਟਾਬੇਸ ਨੂੰ ਸਾਡੀ ਐਪਲੀਕੇਸ਼ਨ ਦੇ ਨਾਲ। ਰਿਟਰੀਵ ਕਰਦੀਆਂ ਨੇ ਡਾਟਾਬੇਸ ਤੋਂ ਸਾਡੀ ਐਪਲੀਕੇਸ਼ਨ ਦੇ ਲਈ। ਇਨਸਰਟ ਕਰਦੀਆਂ ਨੇ ਡਾਟਾ ਸਾਡੀ ਐਪਲੀਕੇਸ਼ਨ ਤੋਂ ਡਾਟਾਬੇਸ ਦੇ ਵਿੱਚ, ਐਂਡ ਡਿਲੀਟ ਕਰਦੀਆਂ ਨੇ ਡਾਟਾ ਨੂੰ ਸਾਡੇ ਡਾਟਾਬੇਸ ਦੇ ਵਿੱਚੋਂ ਦੀ। ਠੀਕ ਹੈ, ਮਤਲਬ ਜਿਸ ਤਰ੍ਹਾਂ ਦੇ ਓਪਰੇਸ਼ਨਸ ਅਸੀਂ ਪਰਫੋਰਮ ਕਰ ਸਕਦੇ ਹਾਂ ਡਾਟਾਬੇਸ ਦੇ ਉੱਤੇ, ਡਾਟਾ ਸਾਡੇ ਜਿਹੜਾ ਸਟੋਰ ਹੁੰਦਾ ਉਹਦੇ ਉੱਤੇ, ਉਹ ਸਾਰੇ ਦੇ ਸਾਰੇ ਓਪਰੇਸ਼ਨਸ AD.NET ਦੀ ਕਲਾਸਿਸ ਦੇ ਥਰੂ ਹੀ ਹੁੰਦੇ। ਠੀਕ ਹੈ, ਨੈਕਸਟ ਮੈਂ ਇੱਕ ਸਟਰਕਚਰ ਟਾਈਪ ਫੋਰਮੈਟ ਬਣਾਇਆ ਜਿਹਦੇ ਵਿੱਚ ਦੱਸਿਆ ਗਿਆ ਕਿ AD.NET ਕਿੱਦਾਂ ਕੰਮ ਕਰਦਾ। ਬੇਸਿਕਲੀ ਹੈ ਕਿ ਵਿੰਡੋਜ਼ ਟਾਈਪ ਦੀ ਐਪਲੀਕੇਸ਼ਨ ਹੋ ਸਕਦੀ ਹੈ, ਵੈਬ ਐਪਲੀਕੇਸ਼ਨ ਹੋ ਸਕਦੀ ਹੈ, ਕੰਸੋਲ ਐਪਲੀਕੇਸ਼ਨ। ਇਹ 3 ਕੋਰ ਐਪਲੀਕੇਸ਼ਨਸ ਹੈ ਇੰਜੀਨੀਅਰਿੰਗ ਐਪਲੀਕੇਸ਼ਨਸ ਦੇ ਵਿੱਚ ਅਸੀਂ ਪੜ੍ਹ ਚੁੱਕੇ ਹਾਂ। ਠੀਕ ਹੈ, ਇਹ ਜਿਹੜੀ ਤਿੰਨੋਂ ਟਾਈਪਸ ਦੀ ਐਪਲੀਕੇਸ਼ਨਸ ਹੈ, ਇਹ ਸਾਰੀਆਂ ADO.NET ਦੇ ਨਾਲ ਕਨੈਕਟ ਕਰਦੀਆਂ ਨੇ। ਕਾਹਦੇ ਲਈ, ਡਾਟਾ ਸਟੋਰ ਤੋਂ ਡਾਟਾ ਲੈਣ ਦੇ ਲਈ। ਡਾਟਾ ਸਟੋਰ ਕੀ ਹੈ, ਡਾਟਾਬੇਸਿਸ। ਡਾਇਰੈਕਟਲੀ ਇਹ ਐਪਲੀਕੇਸ਼ਨਸ ਡਾਟਾਬੇਸਿਸ ਤੋਂ ਡਾਟਾ ਨਹੀਂ ਲੈ ਸਕਦੇ, ਉਹਦੇ ਲਈ ਇਹਨਾਂ ਨੂੰ ADO.NET ਦੀ ਜ਼ਰੂਰਤ ਪੈਂਦੀ ਹੈ। ਇਸੇ ਕਰਕੇ ਕਿਹਾ ਇਹ ਬ੍ਰਿਜ ਹੈ, ਇਹ ਕਨੈਕਸ਼ਨ ਪ੍ਰੋਵਾਈਡ ਕਰਦਾ ਹੈ ਇਹਨਾਂ ਦੋਨਾਂ ਦੇ ਵਿੱਚ। ਠੀਕ ਹੈ, ਨੈਕਸਟ ਅਸੀਂ ਮੂਵ ਕਰਦੇ ਹਾਂ ਟਾਈਪਸ ਆਫ ਕਨੈਕਸ਼ਨ ਆਰਕੀਟੈਕਚਰਸ 'ਤੇ। ਬੇਸਿਕਲੀ ਇਹ ਹੈ ਕਿ ਕਨੈਕਸ਼ਨ ਆਰਕੀਟੈਕਚਰ ਕੀ ਹੁੰਦਾ ਹੈ, ਬੇਸਿਕਲੀ ਇਹ ਦੱਸਦਾ ਹੈ ਕਿ ਕਿਸ ਤਰ੍ਹਾਂ ਨਾਲ ਕਨੈਕਸ਼ਨ ਅਸੀਂ ਬਣਾ ਸਕਦੇ ਹਾਂ। ਠੀਕ ਹੈ, ਮਤਲਬ ਅਗਰ ਮੈਂ ਡਾਟਾਬੇਸ ਦੇ ਨਾਲ ਡਾਟਾ ਟਰਾਂਸਫਰ ਕਰ ਰਹੀ ਹਾਂ ਕਿਸੇ ਐਪਲੀਕੇਸ਼ਨ ਦੇ ਥਰੂ, ਠੀਕ ਹੈ, ਅਤੇ ਉਹਦੇ ਲਈ ਕਿਸ ਤਰ੍ਹਾਂ ਦਾ ਕਨੈਕਸ਼ਨ ਹੋਣਾ ਜ਼ਰੂਰੀ ਹੈ। ਕਨੈਕਟਿਡ ਆਰਕੀਟੈਕਚਰ ਯੂਜ਼ ਕਰਨਾ ਜਾਂ ਡਿਸਕਨੈਕਟਿਡ ਆਰਕੀਟੈਕਚਰ।
ਹੁਣ ਦੋ ਤਰ੍ਹਾਂ ਦੀ ਕਨੈਕਸ਼ਨ ਆਰਕੀਟੈਕਚਰ ਹੁੰਦੇ। ਕਨੈਕਸ਼ਨ ਮੀਨਸ ਡਾਟਾਬੇਸ ਦੇ ਨਾਲ ਕਨੈਕਸ਼ਨ ਕਰਨ ਦੇ ਲਈ ਕਿਹੜੇ ਆਰਕੀਟੈਕਚਰਸ ਹੈ। ਠੀਕ, ਸਭ ਤੋਂ ਪਹਿਲਾਂ ਤਾਂ ਨਾਮ ਹੈਗਾ ਕਨੈਕਟਿਡ ਆਰਕੀਟੈਕਚਰ। ਕਨੈਕਟਿਡ ਨੂੰ ਅਸੀਂ ਕਨੈਕਟਿਡ ਬੇਸਿਕਲੀ ਮਤਲਬ ਇਹਦਾ ਹੀ ਹੈ ਕਨੈਕਸ਼ਨ ਓਰੀਐਂਟਿਡ ਆਰਕੀਟੈਕਚਰ ਇਹਨੂੰ ਕਹਿੰਦੇ ਅਸੀਂ। ਠੀਕ ਹੈ, ਇਹਦੇ ਵਿੱਚ ਹੁੰਦਾ ਕਿ ਇਹਦਾ ਐਂਟਾਇਰ ਐਪਲੀਕੇਸ਼ਨ ਰਿਮੇਨਸ ਕਨੈਕਟਿਡ ਵਿਦ ਦਾ ਡਾਟਾਬੇਸ ਥਰੂ ਆਊਟ ਦਾ ਪ੍ਰੋਸੈਸਿੰਗ ਟਾਈਮ। ਮਤਲਬ ਇਸ ਟਾਈਪ ਦੇ ਆਰਕੀਟੈਕਚਰ 'ਚ ਕੀ ਹੁੰਦਾ ਕਿ ਅਗਰ ਮੈਂ ਆਪਣੀ ਐਪਲੀਕੇਸ਼ਨ ਤੋਂ ਕੁਛ ਡਾਟਾ ਸੈਂਡ ਕਰਵਾਉਣਾ ਡਾਟਾਬੇਸ ਦੇ ਉੱਤੇ, ਜਾਂ ਫਿਰ ਮੈਂ ਡਾਟਾ ਕੁਛ ਰਿਟਰੀਵ ਕਰਵਾਉਣਾ ਡਾਟਾਬੇਸ ਤੋਂ। ਠੀਕ ਹੈ, ਉਸ ਟਾਈਮ 'ਤੇ ਜ਼ਰੂਰੀ ਹੈ ਕਿ ਮੇਰੀ ਐਪਲੀਕੇਸ਼ਨ ਹਮੇਸ਼ਾ ਕਨੈਕਟਿਡ ਰਵੇ ਡਾਟਾਬੇਸ ਦੇ ਨਾਲ। ਅਗਰ ਇੱਕ ਵਾਰ ਵੀ ਕਨੈਕਸ਼ਨ ਲੂਜ਼ ਹੁੰਦਾ ਵਿੱਚੋਂ ਦੀ ਤਾਂ ਸਾਰਾ ਡਾਟਾ ਲੋਸ ਹੋ ਜਾਂਦਾ। ਠੀਕ ਹੈ, ਕਨੈਕਟਿਡ ਆਰਕੀਟੈਕਚਰ ਬੇਸਿਕਲੀ ਇਹੀ ਹੈ ਕਿ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੇ ਡਾਟਾ ਸੈੱਟ ਦੀ ਜਾਂ ਡਾਟਾ ਪ੍ਰੋਵਾਈਡਰਸ ਦੀ ਜ਼ਰੂਰਤ, ਡਾਟਾ ਰੀਡਰਸ ਦੀ ਜ਼ਰੂਰਤ ਨਹੀਂ ਹੈ। ਇਹ ਕਹਿੰਦਾ ਮੈਂ ਡਾਇਰੈਕਟਲੀ ਡਾਟਾਬੇਸ ਦੇ ਨਾਲ ਲਿੰਕ ਕਰਾਂਗਾ, ਡਾਟਾਬੇਸ ਦੇ ਨਾਲ ਹੀ ਡੀਲ ਕਰਾਂਗਾ। ਠੀਕ ਹੈ, ਇਹਦੇ ਵਿੱਚ ਕੋਈ ਮਿਡਲਵੇਅਰ ਨਹੀਂ ਹੁੰਦਾ। ਠੀਕ, ਮਤਲਬ ਇਹ ADO.NET 'ਚ ਸਪੋਰਟਡ ਨਹੀਂ ਹੋਏਗਾ, ਬਟ ਪਤਾ ਹੋਣਾ ਚਾਹੀਦਾ ਕਿਸ ਤਰ੍ਹਾਂ ਦੇ ਕਨੈਕਸ਼ਨ ਆਰਕੀਟੈਕਚਰਸ ਹੈ, ਇਸ ਕਰਕੇ ਤੁਹਾਨੂੰ ਇੱਕ ਕਰਵਾ ਰਹੀ ਹਾਂ ਨਾਲ। ਠੀਕ ਹੈ ਜੀ, ਉਸ ਤੋਂ ਬਾਅਦ ਨੈਕਸਟ ਲਾਈਨ ਕੀ ਹੈ, ਕਨੈਕਟਿਡ ਆਰਕੀਟੈਕਚਰ ਇਜ਼ when you constantly make data transfer to database for any crude operation। crude operations ਦੀ full form ਹੈ create, read, update and delete। basically crude ਦਾ ਮਤਲਬ ਇਹ database ਦੇ operations ਹੈ। create ਟੇਬਲ ਦੀ ਕਮਾਂਡ ਚਲਾਉਂਦੇ ਹੋ, ਰੀਡ ਦੇ ਲਈ ਸਿਲੈਕਟ ਕਮਾਂਡ ਚਲਾਉਂਦੇ ਹੋ, ਅਪਡੇਟ ਦੇ ਲਈ ਅਪਡੇਟ ਕਮਾਂਡ ਐਂਡ ਡਿਲੀਟ ਕਮਾਂਡ। ਇਹ ਚਾਰੋਂ ਤਰ੍ਹਾਂ ਦੀ ਜਿਹੜੀ ਕਮਾਂਡਸ ਹੈ, ਇਹ ਸਾਰੇ ਆਪਰੇਸ਼ਨਸ ਜਿਹੜੇ ਵੀ ਅਸੀਂ ਡਾਟਾਬੇਸ ਦੇ ਨਾਲ ਅਗਰ ਕਰਨੇ ਹੋਣ ਤਾਂ ਉਹਦੇ ਲਈ ਕਨੈਕਟਿਡ ਆਰਕੀਟੈਕਚਰ ਨੂੰ ਜ਼ਰੂਰਤ ਹੈ ਕਿ ਉਹ ਕੋਂਸਟੈਂਟਲੀ ਡਾਟਾ ਟਰਾਂਸਫਰ ਕਰਦਾ ਰਹੇ। ਮਤਲਬ ਅਗਰ ਮੈਂ ਕ੍ਰੀਏਟ ਦੀ ਕਮਾਂਡ ਚਲਾਈ ਤਾਂ ਨਾਲ ਹੀ ਡਾਟਾਬੇਸ ਦੇ ਵਿੱਚ ਵੀ ਕ੍ਰੀਏਟ ਹੋਣਾ ਚਾਹੀਦਾ, ਨਾ ਕਿ ਮਿਡਲਵੇਅਰ ਦੇ ਵਿੱਚ ਕਿਤੇ ਕ੍ਰੀਏਟ ਹੋਵੇ। ਠੀਕ ਹੈ, ਮਤਲਬ ਇੱਕ ਤਰ੍ਹਾਂ ਨਾਲ ਕਹਿ ਸਕਦੇ ਹੋ ਕਿ ਕਨੈਕਸ਼ਨ ਓਰੀਐਂਟਿਡ ਡਾਟਾ ਚੱਲੇਗਾ। ਅਗਰ ਕਿਸੇ ਵੀ ਤਰ੍ਹਾਂ ਨਾਲ ਕਨੈਕਸ਼ਨ ਰੁਕ ਜਾਂਦਾ ਹੈ ਤਾਂ ਉਹ ਚੀਜ਼ ਨਹੀਂ ਚੱਲੇਗੀ। ਜਾਂ ਇੱਦਾਂ ਕਹਿ ਲਓ ਕਿ ਔਨਲਾਈਨ ਡਾਟਾ ਟਰਾਂਸਫਰ ਹੋ ਰਿਹਾ ਇਹਦੇ ਵਿੱਚ। ਠੀਕ ਹੈ, ਔਨਲਾਈਨ ਦੇ ਵਿੱਚ ਕਿੱਦਾਂ ਕਹਿ ਸਕਦੇ ਹੋ, ਅਗਰ ਤੁਸੀਂ ਜੀਮੇਲ ਦੇ ਥਰੂ ਕੁਛ ਸੈਂਡ ਕਰਨਾ ਕਿਸੇ ਨੂੰ ਤਾਂ ਉਹਦੇ ਵਿੱਚ ਕੀ ਹੁੰਦਾ, ਅਸੀਂ ਜੀਮੇਲ ਦੇ ਨਾਲ ਅਟੈਚ ਕਰਦੇ ਹਾਂ। ਜੀਮੇਲ ਹਮੇਸ਼ਾ ਨੈਟਵਰਕ ਅਸੈਸ ਮੰਗਦੀ ਹੈ। ਠੀਕ, ਅਗਰ ਨੈਟਵਰਕ ਅਸੈਸ ਨਹੀਂ ਹੋਏਗਾ ਤਾਂ ਡਾਟਾ ਟਰਾਂਸਫਰ ਨਹੀਂ ਹੋਏਗਾ। ਠੀਕ ਹੈ ਜੀ, ਸੇਮ ਇਸੇ ਤਰੀਕੇ ਨਾਲ ਅਗਰ ਜੀਮੇਲ ਦੇ ਉੱਤੇ ਕੁਛ ਅਟੈਚ ਵੀ ਕਰਨਾ ਹੈ ਤਾਂ ਉਹਦੇ ਲਈ ਵੀ ਨੈਟਵਰਕ ਅਸੈਸ ਦੀ ਜ਼ਰੂਰਤ ਹੁੰਦੀ ਹੈ। ਮਤਲਬ ਉਹਨੂੰ ਇੰਟਰਨੈਟ ਹਮੇਸ਼ਾ ਪ੍ਰੋਵਾਈਡਡ ਹੋਣਾ ਚਾਹੀਦਾ ਹੈ ਜੀਮੇਲ ਦੇ ਵਿੱਚ। ਠੀਕ ਹੈ, ਐਂਡ ਅਗਰ ਇੱਥੇ ਡਾਟਾਬੇਸ ਦੀ ਐਗਜ਼ਾਮਪਲ ਲਈਏ ਤਾਂ ਡਾਟਾਬੇਸ ਸਾਡਾ ਐਂਡ ਐਪਲੀਕੇਸ਼ਨ ਦੋਨੋਂ ਹਮੇਸ਼ਾ ਕਨੈਕਟਿਡ ਰਹਿਣੀਆਂ ਚਾਹੀਦੀਆਂ ਇੱਕ ਦੂਸਰੇ ਦੇ ਨਾਲ। ਠੀਕ, ਇੱਕ ਵਾਰ ਵੀ ਕਨੈਕਸ਼ਨ ਅਗਰ ਲੂਜ਼ ਹੋਇਆ ਤਾਂ ਉਹਦੇ ਨਾਲ ਸਾਰਾ ਡਾਟਾ ਲੋਸ ਹੋ ਜਾਏਗਾ। ਠੀਕ, ਨੈਕਸਟ ਹੈਗਾ ਹੈ ਕਨੈਕਸ਼ਨ ਮਸਟ ਬੀ ਮੇਨਟੇਨਡ। ਆਹੀ ਮੈਂ ਤੁਹਾਨੂੰ ਹੁਣ ਦੱਸ ਚੁੱਕੀ ਹਾਂ ਕਿ ਕਨੈਕਸ਼ਨ ਹਮੇਸ਼ਾ ਮੇਨਟੇਨ ਰਹਿਣਾ ਚਾਹੀਦਾ, ਕਨੈਕਸ਼ਨ ਹਿੱਲਣਾ ਨਹੀਂ ਚਾਹੀਦਾ ਜਾਂ ਕਨੈਕਸ਼ਨ ਟੁੱਟਣਾ ਨਹੀਂ ਚਾਹੀਦਾ, ਅਦਰਵਾਈਜ਼ ਸਾਡਾ ਡਾਟਾ ਲੋਸ ਹੋਏਗਾ। ਠੀਕ, ਫॉर द ਹੋਲ ਟਾਈਮ ਵੈਨ ਐਪਲੀਕੇਸ਼ਨ ਇਜ਼ ਬੀਇੰਗ ਐਗਜ਼ੀਕਿਊਟਡ। ਯਾਦ ਰੱਖਿਓ ਇਹ ਚੀਜ਼ ਕਿ ਕਨੈਕਸ਼ਨ ਹਮੇਸ਼ਾ ਮੇਨਟੇਨ ਰਹਿਣਾ ਚਾਹੀਦਾ ਸਾਰਾ ਟਾਈਮ। ਜਦੋਂ ਜਿੰਨੀ ਦੇਰ ਤੱਕ ਐਪਲੀਕੇਸ਼ਨ ਐਗਜ਼ੀਕਿਊਟ ਹੋ ਰਹੀ ਹੈ ਉਨੀ ਦੇਰ ਤੱਕ ਕਨੈਕਸ਼ਨ ਬਣਿਆ ਰਹੇ। ਠੀਕ, ਇਹਦੇ ਲਈ ਡਾਟਾ ਰੀਡਰ ਓਬਜੈਕਟ ਯੂਜ਼ ਹੁੰਦਾ ਕਿਉਂਕਿ ਡਾਟਾ ਰੀਡਰ ਨੇ ਸਿਰਫ ਰੀਡ ਕਰਨਾ ਹੈ ਡਾਟਾ ਨੂੰ। ਠੀਕ ਹੈ, ਐਂਡ ਰੀਡ ਕਰਨ ਦੇ ਲਈ ਸਾਨੂੰ ਕਨੈਕਸ਼ਨ ਐਸਟੈਬਲਿਸ਼ ਕਰਨਾ ਹੀ ਪਏਗਾ ਕਿਉਂਕਿ ਡਾਟਾ ਰੀਡਰ ਡਾਇਰੈਕਟਲੀ ਡਾਟਾਬੇਸ ਤੋਂ ਡਾਟਾ ਰੀਡ ਕਰਦਾ। ਠੀਕ, ਹੁਣ ਇੱਕ ਇਹਦਾ ਸਟਰਕਚਰ ਟਾਈਪ ਫੋਰਮੈਟ ਇਹਦਾ ਇਸ ਤਰ੍ਹਾਂ ਬਣ ਸਕਦਾ ਕੁਛ ਕਿ ਵੈਬ ਫੋਰਮਸ ਹੈ, ਵਿੰਡੋ ਫੋਰਮਸ ਹੈ, ਇਹ ਡਾਇਰੈਕਟਲੀ ਡਾਟਾਬੇਸ ਦੇ ਨਾਲ ਲਿੰਕ ਕਰ ਰਹੇ ਨੇ। ਠੀਕ ਹੈ, ਐਂਡ ਇੱਥੇ ਮੈਂ ਲਿਖ ਦਿੱਤਾ ਇਟ ਇਜ਼ ਕਨੈਕਸ਼ਨ ਓਰੀਐਂਟਡ। ਮਤਲਬ ਅਗਰ ਦਾ ਕਨੈਕਸ਼ਨ ਐਸਟੈਬਲਿਸ਼ਡ ਹੈ ਦੋਨਾਂ ਦੇ ਵਿੱਚ, ਠੀਕ ਹੈ, ਓਨਲੀ ਦੈਨ ਦਾ ਡਾਟਾ ਕੈਨ ਬੀ ਟਰਾਂਸਮਿਟਡ। ਠੀਕ, ਅਦਰਵਾਈਜ਼ ਡਾਟਾ ਟਰਾਂਸਫਰ ਨਹੀਂ ਹੋਏਗਾ। ਅਗਰ ਕਨੈਕਸ਼ਨ ਇੱਕ ਵੀ ਖਰਾਬ ਹੋਇਆ, ਠੀਕ, ਉਹਦੇ ਨਾਲ ਕੀ ਹੋਏਗਾ, ਸਾਡਾ ਡਾਟਾ ਲੋਸ ਹੋ ਜਾਏਗਾ। ਜੇ ਵੈਬ ਫੋਰਮ ਕੁਛ ਡਾਟਾ ਸੈਂਡ ਕਰ ਰਿਹਾ ਸੀ, ਇਹ ਰਸਤੇ ਵਿੱਚ ਕਨੈਕਸ਼ਨ ਐਸਟੈਬਲਿਸ਼ ਨਾ ਰਿਹਾ ਤਾਂ ਉਹ ਡਾਟਾ ਸਾਰਾ ਲੋਸ ਹੋ ਜਾਏਗਾ, ਡਾਟਾਬੇਸ ਤੱਕ ਨਹੀਂ ਪਹੁੰਚਣਾ। ਠੀਕ ਹੈ ਜੀ, ਨੈਕਸਟ ਹੈ ਡਿਸਕਨੈਕਟਿਡ ਡਾਟਾ ਆਰਕੀਟੈਕਚਰ। ਇਨ ਡਿਸਕਨੈਕਟਿਡ ਡਾਟਾ ਆਰਕੀਟੈਕਚਰ ਦ ਐਪਲੀਕੇਸ਼ਨ automatically connects or disconnects during the processing when required। ਮਤਲਬ ਇਹਦੇ ਵਿੱਚ ਕੀ ਹੁੰਦਾ ਹੈ ਕਿ ਐਪਲੀਕੇਸ਼ਨ ਜਦੋਂ ਵੀ ਇਹਦੇ ਵਿੱਚ ਇੱਦਾਂ ਹੁੰਦਾ ਹੈ ਕਿ ਅਗਰ ਸਾਡਾ ਡਾਟਾਬੇਸ ਸਾਡੀ ਐਪਲੀਕੇਸ਼ਨ ਨਾਲ ਕਨੈਕਟਿਡ ਨਾ ਵੀ ਰਵੇ, ਅਸੀਂ ਤਾਂ ਵੀ ਆਪਣੀਆਂ ਅਪਡੇਟਸ ਕਰ ਸਕਦੇ ਹਾਂ ਉਹਦੇ ਵਿੱਚ। ਮਤਲਬ ਕੁਛ ਇਸ ਤਰ੍ਹਾਂ ਕਹਿ ਸਕਦੇ ਹੋ ਕਿ ਕੋਈ PDF ਫਾਈਲ ਹੈ ਔਨਲਾਈਨ ਮੈਂ ਸੈਂਡ ਕੀਤੀ ਤੁਹਾਨੂੰ ਕਿ ਇਹਦੇ ਵਿੱਚ ਫੋਰਮ ਫਿਲ ਕਰਕੇ PDF ਫਾਈਲ ਦੇ ਵਿੱਚ ਫਿਲ ਕਰਨਾ ਐਂਡ ਇਹਨੂੰ ਸਬਮਿਟ ਕਰਵਾਉਣਾ। ਠੀਕ, ਉਸ ਟਾਈਮ 'ਤੇ ਅਸੀਂ ਕੀ ਕਰਦੇ ਹਾਂ ਜੀ, ਔਨਲਾਈਨ ਮੈਂ ਉਸ PDF ਫਾਈਲ ਨੂੰ ਡਾਊਨਲੋਡ ਕੀਤਾ। ਕਈ ਫੋਰਮਸ ਹੁੰਦੇ ਆ, ਤੁਸੀਂ ਮੇ ਬੀ ਦੇਖਿਆ ਹੋਏਗਾ ਕੋਈ ਫੋਰਮ ਕਿ ਅਗਰ ਕੋਈ ਫੋਰਮ ਉਹਨਾਂ ਨੇ ਮੰਗਿਆ ਹੋਵੇ ਤਾਂ ਉਹਨਾਂ ਨੇ ਕਿਹਾ ਹੋਏਗਾ ਕਿ PDF ਫਾਈਲ ਦੇ ਵਿੱਚ ਉਹਨੂੰ ਅਪਲੋਡ ਕਰੋ। ਤਾਂ ਉਸ ਟਾਈਮ 'ਤੇ ਅਸੀਂ ਕੀ ਕਰਦੇ, PDF ਫਾਈਲ ਨੂੰ ਡਾਊਨਲੋਡ ਕਰ ਲੈਂਦੇ ਹਾਂ ਐਂਡ ਕਨੈਕਸ਼ਨ ਬੰਦ ਕਰ ਦਿੰਦੇ ਹਾਂ ਆਪਣਾ। ਦੈਨ ਉਹਨੂੰ ਆਪਾਂ ਅਪਡੇਟ ਕਰਦੇ ਹਾਂ, ਉਹਦੇ ਵਿੱਚ ਡਾਟਾ ਚੇਂਜਿਸ ਕਰਦੇ ਹਾਂ ਐਂਡ ਦੁਬਾਰਾ ਉਹਨੂੰ ਇੰਟਰਨੈਟ ਔਨ ਕਰਕੇ ਉਹਨੂੰ ਸੈਂਡ ਕਰ ਦਿੰਦੇ।
ਜਾਂ ਫਿਰ ਇੱਦਾਂ ਕਹਿ ਲਓ ਕਿ ਮੈਂ ਤੁਹਾਨੂੰ ਕੋਈ ਫਾਈਲ ਸੈਂਡ ਕੀਤੀ ਜੀਮੇਲ ਦੇ ਥਰੂ, ਐਂਡ ਜੀਮੇਲ ਤੋਂ ਤੁਸੀਂ ਉਹ ਫਾਈਲ ਡਾਊਨਲੋਡ ਕੀਤੀ, ਆਪਣਾ ਜੋ ਵੀ ਤੁਸੀਂ ਚੇਂਜਿਸ ਕਰਨੇ ਸੀ ਉਸ ਫਾਈਲ ਦੇ ਵਿੱਚ ਕੀਤੇ, ਠੀਕ ਹੈ। ਐਂਡ ਜਿਸ ਟਾਈਮ ਤੁਸੀਂ ਚੇਂਜਿਸ ਕਰ ਰਹੇ ਸੀ ਤੁਸੀਂ ਇੰਟਰਨੈਟ ਆਪਣਾ ਬੰਦ ਰੱਖਿਆ। ਚੇਂਜਿਸ ਕਰਨ ਤੋਂ ਬਾਅਦ ਜਦੋਂ ਤੁਸੀਂ ਫਾਈਲ ਮੈਨੂੰ ਸੈਂਡ ਕਰਨੀ ਸੀ, ਅਗੇਨ ਨੈਟਵਰਕ ਔਨ ਕੀਤਾ ਐਂਡ ਤੁਸੀਂ ਮੈਨੂੰ ਫਾਈਲ ਸੈਂਡ ਕਰ ਦਿੱਤੀ। ਡਿਸਕਨੈਕਟਡ ਇਹੀ ਕਹਿ ਰਿਹਾ ਕਿ ਸਾਰਾ ਟਾਈਮ ਡਾਟਾ ਕਨੈਕਟ ਕਰਨ ਦੀ, ਸਾਡਾ ਡਾਟਾਬੇਸ ਨੂੰ ਹਮੇਸ਼ਾ ਕਨੈਕਟਡ ਰਹਿਣ ਦੀ ਜ਼ਰੂਰਤ ਨਹੀਂ, ਜਦੋਂ ਜ਼ਰੂਰਤ ਹੈ ਸਿਰਫ ਉਸ ਟਾਈਮ 'ਤੇ ਕਨੈਕਟ ਹੋਏਗਾ, ਅਦਰਵਾਈਜ਼ ਇਹ ਆਪਣੇ ਆਪ ਡਿਸਕਨੈਕਟ ਹੋ ਜਾਂਦਾ, ਠੀਕ ਹੈ। ਇਸੇ ਕਰਕੇ ਲਿਖਿਆ ਕਨੈਕਟਸ ਔਰ ਡਿਸਕਨੈਕਟ ਡਿਊਰਿੰਗ ਦਾ ਪ੍ਰੋਸੈਸਿੰਗ ਵੈਨ ਰਿਕੁਆਇਰਡ, ਜਦੋਂ ਇਹਨੂੰ ਜ਼ਰੂਰਤ ਹੈ ਉਸੇ ਟਾਈਮ 'ਤੇ, ਠੀਕ ਹੈ। ਦ ਐਪਲੀਕੇਸ਼ਨ uses ਟੈਂਪਰਰੀ ਡਾਟਾ ਔਨ ਐਪਲੀਕੇਸ਼ਨ ਸਾਈਟਸ ਕਾਲਡ ਡਾਟਾ ਸੈਟ। ਮਤਲਬ ਹੁੰਦਾ ਕੀ ਹੈ, ਜਦੋਂ ਅਸੀਂ, ਮੈਂ ਤੁਹਾਨੂੰ ਹੁਣ ਐਗਜ਼ਾਮਪਲ ਦਿੱਤੀ ਜਿਹੜੀ ਜੀਮੇਲ ਤੋਂ ਇੱਕ ਫਾਈਲ ਸੇਵ ਕਰਨ ਦੀ, ਠੀਕ ਹੈ। ਲੈਟਸ ਅਸਿਊਮ ਮੈਂ ਜੀਮੇਲ ਤੋਂ ਤੁਹਾਨੂੰ ਵਰਡ ਦੀ ਫਾਈਲ ਭੇਜੀ ਸੀ, ਠੀਕ। ਤੁਸੀਂ ਜੀਮੇਲ ਤੋਂ ਫਾਈਲ ਡਾਊਨਲੋਡ ਕੀਤੀ, ਉਹ ਜਦੋਂ ਡਾਊਨਲੋਡ ਕੀਤੀ ਉਹ ਫਾਈਲ, ਉਹ ਟੈਂਪਰਰੀ ਡਾਟਾ ਬਣ ਗਿਆ, ਠੀਕ ਹੈ। ਐਂਡ ਉਸ ਫਾਈਲ ਨੂੰ ਅਸੀਂ ਕੀ ਕਵਾਂਗੇ, ਡਾਟਾ ਸੈਟ, ਠੀਕ। ਡਾਟਾ ਸੈਟ ਕੀ ਹੈ, ਟੈਂਪਰਰੀ ਡਾਟਾ ਹੈ ਜਿਹੜਾ ਡਾਟਾਬੇਸ ਤੋਂ ਅਸੀਂ ਰਿਟਰੀਵ ਕੀਤਾ ਹੈ, ਜਿਹਦੇ ਵਿੱਚ ਅਸੀਂ ਚੇਂਜਿਸ ਕਰਨੇ ਆ ਕਿਸੇ ਵੀ ਤਰ੍ਹਾਂ ਦੇ, ਠੀਕ। In this architecture, the data retrieved from database can be accessed even when connection to the database is closed। ਇਹ ਅਸੀਂ ਆਲਰੇਡੀ ਸਮਝ ਚੁੱਕੇ ਹਾਂ, ਅਗਰ ਡਾਟਾਬੇਸ ਦੇ ਨਾਲ ਕਨੈਕਸ਼ਨ ਲੋਸ ਵੀ ਹੋ ਚੁੱਕਾ ਹੈ, ਬੰਦ ਵੀ ਹੋ ਚੁੱਕਾ ਹੈ, ਉਸ ਤੋਂ ਬਾਅਦ ਵੀ ਅਸੀਂ ਡਾਟਾਬੇਸ ਦਾ ਡਾਟਾ ਦੇਖ ਸਕਦੇ ਹਾਂ। ਕਿਉਂਕਿ ਉਹ ਡਾਟਾ ਸੈੱਟ ਦੇ ਵਿੱਚ ਸਾਡੇ ਲੋਕਲ ਰਿਪੋਜ਼ਿਟਰੀ ਦੇ ਵਿੱਚ ਟੈਂਪਰੇਰੀ ਡਾਟਾ ਬਣ ਕੇ ਸੇਵ ਰਹਿੰਦਾ ਹੈ, ਠੀਕ। ਇਨ ਦਿਸ ਆਰਕੀਟੈਕਚਰ ਦਾ ਡਾਟਾ, ਆਪ ਇੰਪੋਰਟੈਂਟ ਪੁਆਇੰਟ ਆ, ਪਲੀਜ਼ ਧਿਆਨ ਨਾਲ ਸਮਝਿਓ। ਇਨ ਦਿਸ ਆਰਕੀਟੈਕਚਰ ਕੀ ਸਟੈਪਸ ਹੁੰਦੇ ਆ ਡਾਟਾ ਟ੍ਰਾਂਸਫਰ ਕਰਨ ਦੇ। ਸਭ ਤੋਂ ਪਹਿਲਾਂ ਡਾਟਾ ਇਜ਼ ਫਸਟਲੀ ਰਿਟਰੀਵਡ ਫਰੋਮ ਡਾਟਾਬੇਸ ਤੋਂ ਡਾਟਾ ਰਿਟਰੀਵ ਹੋ ਗਿਆ, ਠੀਕ ਹੈ। ਮਤਲਬ ਅਸੀਂ ਜੀਮੇਲ ਓਪਨ ਕੀਤੀ, ਦੇਖਿਆ ਕਿ ਸਾਨੂੰ ਡਾਟਾ ਮਿਲ ਗਿਆ। ਉਸ ਤੋਂ ਬਾਅਦ ਕੀਤਾ ਸਟੋਰਡ ਇਨ ਡਾਟਾ ਸੈਟ, ਮੈਂ ਉਹਨੂੰ ਡਾਊਨਲੋਡ ਕੀਤਾ, ਤੇਰਾ ਮਤਲਬ ਹੈ ਸਟੋਰਡ ਇਨ ਡਾਟਾ ਸੈਟ, ਠੀਕ। ਉਸ ਤੋਂ ਬਾਅਦ ਕਰੂਡ ਓਪਰੇਸ਼ਨ, ਕ੍ਰੀਏਟ, ਰੀਡ, ਅਪਡੇਟ ਐਂਡ ਡਿਲੀਟ ਓਪਰੇਸ਼ਨਸ ਪਰਫੋਰਮ ਕੀਤੇ ਡਾਟਾ ਦੇ ਉੱਤੇ, ਡਾਟਾ ਸੈੱਟ ਦੇ ਡਾਟਾ ਦੇ ਉੱਤੇ, ਠੀਕ ਹੈ। ਯਾਦ ਰੱਖਿਓ, ਜਿਹੜਾ ਡਾਟਾ ਸੈੱਟ ਮਤਲਬ ਜਿਹੜੀ ਕਾਪੀ ਮੈਂ ਸੇਵ ਕਰ ਲਈ ਆ ਆਪਣੇ ਫੋਨ ਦੇ ਵਿੱਚ ਜਾਂ ਲੈਪਟਾਪ ਦੇ ਵਿੱਚ, ਉਸ ਡਾਟਾ ਸੈੱਟ ਦੇ ਡਾਟਾ ਦੇ ਉੱਤੇ ਮੈਂ ਚੇਂਜਿਸ ਕਰਨੇ ਕਿਸ ਤਰ੍ਹਾਂ ਦੇ, ਜਿਹੜੇ ਵੀ ਕਰੂਡ ਓਪਰੇਸ਼ਨ ਦੇ ਥਰੂ ਕੀਤੇ ਜਾ ਸਕਦੇ, ਠੀਕ ਹੈ। ਉਸ ਤੋਂ ਬਾਅਦ ਨੈਕਸਟ ਸਟੈਪ ਕੀ ਹੈਗਾ, ਦੈਨ ਡਾਟਾ ਇਨ ਡਾਟਾ ਸੈੱਟ ਇਜ਼ ਰੀਸਿੰਕਰੋਨਾਈਜ਼ਡ ਵਿਦ ਡਾਟਾਬੇਸ ਵੈਨ ਰੀਕਨੈਕਟਡ। ਮਤਲਬ ਜਦੋਂ ਹੁਣ ਮੈਂ ਦੁਬਾਰਾ ਇੰਟਰਨੈਟ ਕਨੈਕਟ ਕਰਕੇ ਉਹਨੂੰ ਰੀਸਿੰਕਰੋਨਾਈਜ਼ ਵੀ ਕਰਨਾ ਕਿ ਜੋ ਮੇਰਾ ਔਨਲਾਈਨ ਰਿਪੋਜ਼ਿਟਰੀ ਦੇ ਵਿੱਚ ਡਾਟਾ ਸਟੋਰ ਹੈ ਉਹਨੂੰ ਮੈਂ ਚੇਂਜਿਸ ਕਰ ਦਿੱਤੇ, ਜਿਹੜੇ ਉਹ ਵੀ ਅਪਡੇਟ ਹੋ ਜਾਏ, ਜਿਹੜੇ ਮੈਂ ਚੇਂਜਿਸ ਆਪਣੇ ਲੋਕਲ ਰਿਪੋਜ਼ਿਟਰੀ 'ਤੇ ਕੀਤੇ, ਠੀਕ ਹੈ। ਮਤਲਬ ਇਹਦਾ ਮਤਲਬ ਇਹੀ ਹੈ ਕਿ ਤੁਸੀਂ ਜਦੋਂ ਸਾਰੇ ਚੇਂਜਿਸ ਕਰ ਦਿੱਤੇ, ਉਸ ਤੋਂ ਬਾਅਦ ਮੈਨੂੰ ਸੈਂਡ ਵੀ ਕਰਨੀ ਹੈ ਫਾਈਲ ਕੰਪਲੀਟ ਕਰਕੇ, ਉਹ ਸਾਰਾ ਕੰਮ ਰੀਸਿੰਕਰੋਨਾਈਜੇਸ਼ਨ ਦਾ ਹੁੰਦਾ, ਠੀਕ ਹੈ। ਅਗਰ ਦੇਖਿਆ ਜਾਏ ਤਾਂ ਇਹਦਾ ਫਾਰਮੈਟ ਕੁਝ ਇਸ ਤਰ੍ਹਾਂ ਦਾ ਬਣ ਸਕਦਾ, ਵੈਬ ਫਾਰਮਸ, ਵਿੰਡੋ ਫਾਰਮਸ, ਇਹਨਾਂ ਦੋਨਾਂ ਦੇ ਵਿਚਕਾਰ ਆ ਜਾਂਦਾ ਡਾਟਾ ਅਡੈਪਟਰ ਡਾਟਾ ਬੇਸ ਤੋਂ ਡਾਟਾ ਗੈਟ ਕਰਦਾ, ਠੀਕ ਹੈ। ਇਹਨੂੰ ਡਾਟਾ ਸੈੱਟ ਦੇ ਵਿੱਚ ਸੇਵ ਕਰਦਾ ਹੈ, ਐਂਡ ਦੈਨ ਡਾਟਾ ਸੈੱਟ ਜਿਹੜੇ ਹੋਣਗੇ ਉਹ ਇਹਨਾਂ ਦੋਨਾਂ ਦੇ ਨਾਲ ਡੀਲ ਕਰਦੇ ਨੇ, ਠੀਕ ਹੈ। ਇਹ ਕਨੈਕਸ਼ਨ ਲੈਸ ਹੈ, ਇਹਨੂੰ ਕਨੈਕਸ਼ਨ ਓਰੀਐਂਟਿਡ ਨਹੀਂ ਕਹਿੰਦੇ, ਠੀਕ ਹੈ। ਇਹਦੇ ਵਿੱਚ ਕਿਉਂਕਿ ਕਨੈਕਸ਼ਨ ਹਮੇਸ਼ਾ ਐਸਟੇਬਲਿਸ਼ ਹੋਣਾ ਜ਼ਰੂਰੀ ਨਹੀਂ, ਜਦੋਂ ਕਨੈਕਸ਼ਨ ਮਿਲ ਗਿਆ ਉਸੇ ਟਾਈਮ ਇਹ ਕੰਮ ਕਰ ਜਾਏਗਾ, ਅਦਰਵਾਈਜ਼ ਉਦੋਂ ਤੱਕ ਇਹ ਆਪਣੀ ਲੋਕਲ ਰਿਪੋਜ਼ਿਟਰੀ ਦੇ ਵਿੱਚ ਸਟੋਰ ਕਰਕੇ ਰੱਖਦਾ ਡਾਟਾ, ਠੀਕ। ਨੈਕਸਟ ਹੈ ਫੀਚਰਸ ਆਫ ADO.NET। ਸਭ ਤੋਂ ਪਹਿਲਾ ਫੀਚਰ ਤੇ ਹੁਣੇ ਅਸੀਂ ਪੜ੍ਹ ਚੁੱਕੇ ਹਾਂ, ਡਿਸਕਨੈਕਟਡ ਡਾਟਾ ਆਰਕੀਟੈਕਚਰ ਦਾ, ਠੀਕ ਹੈ। ਡਿਸਕਨੈਕਟਡ ਡਾਟਾ ਆਰਕੀਟੈਕਚਰ ਆਈ ਹੋਪ ਤੁਹਾਨੂੰ ਸਮਝ ਆ ਹੀ ਗਿਆ ਹੋਏਗਾ ਕਿ ਸਾਨੂੰ ਸਾਡੀ ਐਪਲੀਕੇਸ਼ਨ ਨੂੰ ਡਾਟਾਬੇਸ ਦੇ ਨਾਲ ਹਮੇਸ਼ਾ ਕਨੈਕਟਡ ਰਹਿਣ ਦੀ ਜ਼ਰੂਰਤ ਨਹੀਂ ਹੈ, ਠੀਕ ਹੈ। ਐਪਲੀਕੇਸ਼ਨ ਕਨੈਕਟਸ ਟੂ ਡਾਟਾਬੇਸ ਓਨਲੀ ਵਾਈਲ ਰਿਟਰੀਵਿੰਗ ਐਂਡ ਅਪਡੇਟਿੰਗ ਡਾਟਾ। ਮਤਲਬ ਜਾਂ ਤਾਂ ਡਾਟਾ ਜਦੋਂ ਆਪਣੇ ਡਾਟਾ ਸੈੱਟ ਵਿੱਚ ਸੇਵ ਕਰਨਾ, ਰਿਟਰੀਵ ਕਰ ਰਹੀ ਹੈ, ਸਿਲੈਕਟ ਕਰ ਰਹੀ ਹੈ ਉਦੋਂ, ਜਾਂ ਫਿਰ ਅਪਡੇਟ ਮਤਲਬ ਜੋ ਦੁਬਾਰਾ ਉਹਦੇ ਵਿੱਚ ਕੁਝ ਓਵਰਰਾਈਡ ਕਰ ਰਹੀ ਹੈ ਜਾਂ ਇਨਸਰਟ ਕਰ ਰਹੀ ਹੈ, ਉਸ ਟਾਈਮ 'ਤੇ ਐਪਲੀਕੇਸ਼ਨ ਕਨੈਕਟ ਹੁੰਦੀ ਹੈ ਡਾਟਾਬੇਸ ਦੇ ਨਾਲ, ਠੀਕ ਹੈ। ਆਫਟਰ ਡਾਟਾ ਇਜ਼ ਰਿਟਰੀਵਡ ਦ ਕਨੈਕਸ਼ਨ ਇਜ਼ ਰੀਐਸਟੇਬਲਿਸ਼। ਜਦੋਂ ਡਾਟਾ ਰਿਟਰੀਵ ਹੋ ਗਿਆ ਦੈਨ ਕਨੈਕਸ਼ਨ ਨੂੰ ਬੰਦ ਕਰ ਦਿੰਦੇ ਆ, ਐਂਡ ਰੀਐਸਟੇਬਲਿਸ਼ ਕਦੋਂ ਹੁੰਦੇ ਆ, ਜਦੋਂ ਉਹਨੂੰ ਦੁਬਾਰਾ ਅਪਡੇਟ ਕਰਨਾ, ਠੀਕ। ਇਹ ਸਭ ਤੋਂ ਵੱਡਾ ਫੀਚਰ ਹੈ AD.NET ਦੇ ਨਾਲ, ਕਿਉਂਕਿ ਸਾਡੀ ਐਪਲੀਕੇਸ਼ਨ ਨੂੰ ਹਮੇਸ਼ਾ ਨੈਟਵਰਕ ਦੇ ਨਾਲ ਕਨੈਕਟੀਵਿਟੀ ਜ਼ਰੂਰੀ ਨਹੀਂ, ਡਾਟਾਬੇਸ ਦੇ ਨਾਲ ਕਨੈਕਟੀਵਿਟੀ ਜ਼ਰੂਰੀ ਨਹੀਂ ਹੈ, ਐਂਡ ਉਹਦੇ ਨਾਲ ਕੀ ਹੁੰਦਾ ਕਿ ਸਾਡਾ ਕਾਫੀ ਹੱਦ ਤੱਕ ਓਵਰਲੋਡ ਘੱਟ ਜਾਂਦਾ ਹੈ ਐਂਡ ਸਪੀਡ ਵੱਧ ਜਾਂਦੀ ਹੈ ਕੰਮ ਕਰਨ ਦੀ, ਠੀਕ ਹੈ। ਅਗਰ ਐਗਜ਼ਾਮਪਲ ਲਈਏ ਕਿ ਮੈਂ ਇੱਕ ਫਾਈਲ ਕ੍ਰੀਏਟ ਕਰਨੀ, ਇੱਕ ਤਾਂ ਫਾਈਲ ਔਨਲਾਈਨ ਕ੍ਰੀਏਟ ਕਰ ਰਹੀ ਹਾਂ, ਠੀਕ ਹੈ। ਇੱਕ ਫਾਈਲ ਮੈਂ ਆਪਣੇ ਡੈਸਕਟਾਪ PC ਤੋਂ ਕ੍ਰੀਏਟ ਕਰ ਰਹੀ ਹਾਂ, ਵਰਡ ਦੀ ਹੀ ਫਾਈਲ ਕ੍ਰੀਏਟ ਕਰਨੀ ਹੈ, ਔਨਲਾਈਨ ਮੈਂ ਗੂਗਲ ਡੋਕਸ ਦੇ ਥਰੂ ਕਰ ਰਹੀ ਹਾਂ, ਐਂਡ ਆਪਣੇ PC ਸੈਕਿੰਡ ਜਿਹੜੀ ਟਾਈਪ ਲਈ ਅਸੀਂ, ਮੈਂ ਵਰਡ ਦੀ ਮਾਈਕਰੋਸੋਫਟ ਵਰਡ ਦੇ ਥਰੂ ਕਰ ਰਹੀ, ਠੀਕ ਹੈ। ਹੁਣ ਜੈਨੂਇਨ ਜੀ ਗੱਲ ਹੈ, ਜਦੋਂ ਮੈਂ ਗੂਗਲ ਡੋਕਸ 'ਤੇ ਕਰਾਂਗੀ ਤਾਂ ਉਹਦੇ ਲਈ ਇੰਟਰਨੈਟ ਕਨੈਕਸ਼ਨ ਅਗਰ ਕਿਤੇ ਵੀ ਸਲੋ ਹੈ ਤਾਂ ਮੇਰਾ ਕੰਮ ਦੀ ਸਪੀਡ ਘੱਟ ਜਾਣੀ,
बट अगर वर्ड के थ्रू करांगी काम कंप्लीट करांगी, सिर्फ जो मैं अपलोड करनी होएगी उस टाइम तो मेरे स्पीड की कुछ प्रॉब्लम आएगी, जो आई अदरवाइज तो नहीं आएगी। ठीक है, यही ਇਹਦਾ सब तो ਵੱਡਾ फीचर है डिसकनैक्टेड डाटा आर्कीटैक्चर। दैन सैकेंड फीचर है डाटा कैशेड इन डाटा सैट। ਇਹਦੇ ਵਿੱਚ ਕੀ ਹੁੰਦਾ, ਡਾਟਾ ਇਜ਼ ਰਿਟਰੀਵਡ ਫਰੋਮ ਡਾਟਾਬੇਸ। ਡਾਟਾ ਬੇਸਿਕਲੀ ਅਸੀਂ ਜੋ ਫੀਚਰ ਆ ਪ੍ਰੋਵਾਈਡ ਕਰ ਰਿਹਾ ਸੀ ਉਹੀ ਫੀਚਰ ਇਹਦਾ ਮੀਨਿੰਗ ਹੈ ਕਿ ਡਾਟਾ ਜਿਹੜਾ ਹੈ ਉਹ ਕੈਸ਼ ਮੈਮਰੀ ਵਿੱਚ ਸਟੋਰ ਰਹਿੰਦਾ ਕਿਹੜੀ ਡਾਟਾ ਸੈੱਟ ਦੀ। ਡਾਟਾ ਇਜ਼ ਰਿਟਰੀਵਡ ਫਰੋਮ ਡਾਟਾਬੇਸ ਐਂਡ ਸਟੋਰਡ ਇਨ ਡਾਟਾ ਸੈੱਟ, ਠੀਕ, ਫॉर ਇੰਪਲੀਮੈਂਟੇਸ਼ਨ ਆਫ ਡਿਸਕਨੈਕਟਿਡ ਡਾਟਾ ਆਰਕੀਟੈਕਚਰਸ। ਠੀਕ, ਮਤਲਬ ਇਸ ਚੀਜ਼ ਨੂੰ ਇੰਪਲੀਮੈਂਟ ਕਰਨ ਦੇ ਲਈ ਇਹ ਚੀਜ਼ ਯੂਜ਼ ਹੁੰਦੀ ਹੈ। ਕੀ ਯੂਜ਼ ਹੁੰਦਾ, ਡਾਟਾ ਸੈੱਟ। ਠੀਕ, the user can work with the records stored in a data set as you work with the real data of database। मतलब data set ਦੇ ਵਿੱਚ ਡਾਟਾ ਇਸੇ ਤਰ੍ਹਾਂ ਸਟੋਰ ਹੁੰਦਾ ਜਿਸ ਤਰ੍ਹਾਂ ਐਕਚੁਅਲ ਡਾਟਾਬੇਸ ਦੇ ਵਿੱਚ ਸਟੋਰ ਹੁੰਦਾ। ਠੀਕ, ਜ਼ਰੂਰੀ ਨਹੀਂ ਕਿ ਡਾਟਾ ਸੈੱਟ ਜਿਹੜਾ ਹੈ ਉਹ ਅਲੱਗ ਡਾਟਾਬੇਸ ਯੂਜ਼ ਕਰੇ। ਅਗਰ ਡਾਟਾਬੇਸ ਸਾਡਾ ਜਿਹੜਾ ਵੀ ਯੂਜ਼ ਕਰ ਰਹੇ ਹਾਂ ਉਸੇ ਤਰ੍ਹਾਂ ਦਾ ਡਾਟਾਬੇਸ ਹੀ ਡਾਟਾ ਸੈੱਟ ਵੀ ਯੂਜ਼ ਕਰਦਾ। अगर मैं SQL यूज़ कर रही हाँ तो MySQL ही होएगा, अगर मैं Oracle यूज़ कर रही हाँ तो Oracle टाइप का डाटा सैट ही क्रिएट होएगा ताकि सानू लगे कि असीं रियल डाटा दे नाल ही डील कर रहे हैं। ठीक है, उस तो बाद डाटा सैट इज इंडिपेंडेंट ऑफ डाटा स्टोर्स। मतलब जो डाटा स्टोर्स ऑनलाइन पे है उन्हां नाल इहदा कोई लिंक नहीं रहिंदा। क्यों? क्योंकि इहदे विच लोकल रिपोजिटरी है, इहनूं इंटरनेट की जरूरत नहीं है। इहदे विच डाटा पाया डाटा अडैप्टर ने। ठीक है, डाटा अडैप्टर है जो ऑनलाइन स्टोरेज नाल डील कर रहा है, डाटा सैट ने डाटा अडैप्टर नाल डील करना, इन्हूं कोई लैन देन नहीं ऑनलाइन स्टोरेज के नाल। ठीक, इस करके इंडिपेंडेंट है डाटा स्टोर्स के नाल एंड यू रिमेन डिसकनैक्टेड फ्रॉम डाटा सोर्स। सानू डाटा सोर्स के नाल असीं डिसकनैक्टेड रहने एंड उहदे नाल की हुंदा कि साडी वर्क कैपेबिलिटी एंड स्पीड वध जांदी है काम करन दी। ठीक, नैक्सट पॉइंट स्केलेबिलिटी। स्केलेबिलिटी विच की हुंदा, डाटाबेस ऑपरेशंस आर परफॉर्मड ऑन डाटा सैट इंस्टैड ऑफ ऑन द डाटाबेस। अगर डाटाबेस से कोई डाटा असी ऑपरेशन परफॉर्म कर रहे हैं तो मैनू हर एक तरह की क्वेरी दे विच जो प्रॉब्लम, अगर हो सकता है कि मैनू डाटाबेस की क्वेरी दे विच प्रॉब्लम आ रही हो, मेरी एग्जीक्यूट ना हो रही हो, बट डाटा सैट जिहड़ा है उहदे विच एक फीचर है कमांड बिल्डर का, वो साडी कमांड्स नू डाटाबेस के अकॉर्डिंग बनाता है। ठीक है, बेसिकली ये फीचर स्केलेबिलिटी का की कहता है कि साडे जिहड़े भी रिसोर्सिज होणगे ना वो सारे साडे लोकल रिपोजिटरी सेव होणगे, जिहदे करके साडा डाटा स्केलेबल है। हो सकता है कि डाटा पूरा का पूरा असीं एक टाइम पर स्टोर ना कर पाइए, या फिर हो सकता है कि जो मैं डाटा सेव करना उस टाइम तो मैनूं सारी डिटेल्स नहीं पता मेरे डाटा दी। ठीक है, मैनूं सिर्फ 3 या 4 चीज़ां पता है, बाकी सारी चीज़ां मैनूं थोड़ी देर बाद पता लगनियां। फिर ये तो है नहीं कि मैं 3-4 चीज़ां जिहड़ियां पता हैं वो भी मैं छड्ड देवां एंटर करनी है। मैं की करांगी, वो डाटा सैट दे विच स्टोर कर देवांगी। ठीक है, ताकि क्योंकि मैनूं पता है डाटा सैट जिहड़ा डिसकनैक्टेड है उहदे विच हमेशा लोकल रिपोजिटरी ही है, उहदे विच हमेशा डाटा साडा स्टोर रह सकता है बिना इंटरनेट कनैक्शन दे। ठीक, एंड उहदे विच कोई एरर भी नहीं आंदा इसे करके क्योंकि वो लोकल रिपोजिटरी है। ठीक, फिर जो मैनूं वो 3-4 रिकॉर्ड्स पता लग गए वो मैं एंटर कर दिते, बाकी जिहड़े फील्ड्स रहिंदे सी वो उस तो एंटर करन तो बाद ही मैं डाटाबेस दे नाल उहदा कनैक्शन बनावांगी। ठीक, ਇਹਦੇ ਵਿੱਚ ਨੈਕਸਟ ਪੁਆਇੰਟ ਕੀ ਹੈਗਾ, ਐਜ਼ ਅ ਰਿਜ਼ਲਟ ਰਿਸੋਰਸਿਸ ਆਰ ਸੇਵਡ। ਰਿਸੋਰਸਿਸ ਸੇਵ ਹੁੰਦੇ ਆ ਇਹਦੇ ਵਿੱਚ ਡਾਟਾ ਸੈਟ ਦੇ ਵਿੱਚ, ਐਂਡ ਦ ਡਾਟਾਬੇਸ ਕੈਨ ਮੀਟ ਦ ਇਨਕਰੀਜ਼ਿੰਗ ਡਿਮਾਂਡਸ ਆਫ ਯੂਜ਼ਰ ਮੋਰ ਐਫੀਸ਼ੀਐਂਟਲੀ। ਜਿੰਨੀ ਜ਼ਿਆਦਾ ਸਪੀਡ ਦੇ ਨਾਲ ਕੰਮ ਹੋਏਗਾ ਉਨਾ ਹੀ ਜ਼ਿਆਦਾ ਵਧੀਆ। स्केलेबिलिटी का यही मेन फायदा कि जिन्नी ज़्यादा स्पीड के नाल काम कर रहे हैं, जिन्ना ज़्यादा साडा डाटा स्केलेबल बन जाए। स्केलेबल मीनस साडा डाटा असीं ज़्यादा यूज़ करना चाहते हैं एंड ज़्यादा डाटा स्टोर करना चाहते हैं। ठीक है, ये फीचर ADO.NET के थ्रू ही प्रोवाइडिड है। ठीक, नैक्सट है डाटा ट्रांसफर इन XML फॉर्मेट। लास्ट बट नॉट द लीस्ट। ठीक है, ये मेन फीचर्स मैं दस रही हूँ, बाकी सारे काफ़ी फीचर्स बन जाते ये मेन मैं एक्सप्लेन कर रही हूँ। ठीक, डाटा ट्रांसफर इन XML फॉर्मेट। फर्स्ट ऑफ ऑल XML की है, एक्सटेंसिबल मार्कअप लैंग्वेज। ठीक है, XML भी एक HTML वांगू ही मार्कअप लैंग्वेज है, बस ये टैग्स अलग होंगे ने। ठीक, XML इज़ ए फंडामेंटल फॉर्मेट ऑफ डाटा ट्रांसफर इन ADO.NET। मतलब ADO.NET दे विच XML दी फॉर्मेट दे विच ही डाटा ट्रांसफर होंदा। ठीक, बिकॉज डाटा इन डाटा सैट इज़ स्टोर्ड इन XML फॉर्मेट। डाटा सैट जिहड़ा साडा बनाया सी असीं उहदे विच डाटा जिहड़ा है ना वो XML फॉर्मेट दे विच स्टोर होंदा हमेशा, इसे करके ये इहदा फंडामेंटल फॉर्मेट बन गया। डाटा सैट हमेशा XML फॉर्मेट से डाटा स्टोर करता है। ठीक है, बट जो असी रिट्रीव करते हो तो डाटा तो वो साडे अकॉर्डिंग जो असी डाटाबेस यूज़ कर रहे हैं वो अकॉर्डिंग चेंज कर दिंदा, क्योंकि XML दे फाइल नूं किसी भी डाटाबेस दे विच चेंज करना, कन्वर्ट करना बहुत ईजी है।
ਇਸੇ ਕਰਕੇ ਇਹ ਡਾਟਾ ਟਰਾਂਸਫਰ ਕਰਨਾ ਬਹੁਤ ਈਜ਼ੀ ਹੈ XML ਫੋਰਮੈਟ ਦੇ ਵਿੱਚ। ਠੀਕ ਹੈ, ਦ XML ਫੋਰਮੈਟ ਅਲੋਜ਼ ਦ ਟਰਾਂਸਫਰ ਆਫ ਡਾਟਾ ਇਨ ਬਿਟਵੀਨ ਡਿਫਰੈਂਟ ਟਾਈਪ ਆਫ ਐਪਲੀਕੇਸ਼ਨ ਇੱਥੇ ਮਤਲਬ ਕੀ ਹੈ, ਐਪਲੀਕੇਸ਼ਨ ਹੋ ਸਕਦਾ ਕਿ ਅਸੀਂ ASP ਦੇ ਪੇਜਿਸ ਬਣਾਏ ਉਹ ਵਾਲੀ ਐਪਲੀਕੇਸ਼ਨ ਵੀ ਹੋ ਸਕਦੀਆਂ, ਜਾਂ ਫਿਰ ਅਗਰ ਮੈਂ ਇੱਕ ਡਾਟਾਬੇਸ ਤੋਂ ਦੂਸਰੇ ਡਾਟਾਬੇਸ 'ਚ ਸ਼ਿਫਟ ਕਰਨਾ ਤਾਂ ਉਹਦੇ ਲਈ ਵੀ XML ਫੋਰਮੈਟ ਹੀ ਅਲੋ ਕਰਦਾ। ਠੀਕ, ਅੱਜ ਦੇ ਲਈ ਇੰਨਾ ਹੀ। ਠੀਕ ਹੈ ਜੀ, ਅਸੀਂ ਨੈਕਸਟ ਲੈਕਚਰ ਦੇ ਵਿੱਚ ਕਰਾਂਗੇ ਜੀ। ਉਦੋਂ ਅਸੀਂ ਕਰਾਂਗੇ AD.NET ਦਾ ਆਰਕੀਟੈਕਚਰ ਐਂਡ ਉਹਦੇ ਸਾਰੇ ਕੰਪੋਨੈਂਟਸ। ਥੈਂਕ ਯੂ ਕਲਾਸ।